संगत पार उतारन को गुरु नानक साहिब पंथ चलायो। वाहेगुरु श्री गुरु नानक साहिब तार के मूर्त है जाग आयो। आदि गुरु गुरुदेव को वंदन वाहेगुरु मुख माहे आचारी दोए कर जोर करो चरणा पर जामु सदा गुर को बलिहारी। कान सुने उपमा गुर की गुर मूरत ध्यान हृदय निहतारी। वाहेगुरु श्री गुरु नानक साहिब सेवक सरन कही दरबारी। डंडौत वंदन अंतवार सर्व कला सम्राट डोलन ते राखो प्रभु नानक दे घर हाथ। ज्ञान अंजन गुर दिया अज्ञान अंधेर बनास हर कृपा ते संत फेटिया नानक मन परवास। मुख उचरै शास्त्र खट पिंग गिरन चढ़ जाए अंध लगै बदरो सुनै जो काल कृपा कराए। गुरु नानक पुरशोत्तम परंपरा गुरनाथ जुगल चरण वंदना तार कर तार परमाथ। गुरु नानक सुख सिंधु को हाथ जोर प्रणाम जिस करना ते बढ़ अगी पाव है गत निश्राम। श्री वाहे गुरु साहेब जीओ जैत सरी महला पंजवा वार सलोका नाल एक ओंकार सतगुर प्रसाद। सलोक आदि पूरन मध्य पूरन अंत पूरन परमेश्वर सिमरंत संत सर्वत्र रमण नानक अग्नासन जगदीश्वर। आदि पूरन मध्य पूरन अंत पूरन परमेश्वर सिमरंत संत सर्वत्र रमण नानक अग्नासन जगदीश्वर। पेखन सुनन सुनावनो मन में दृढ़ियाय साच पूर रहयो सर्वत्र मैं नानक हर रंग राच। पावड़ी हर एक निरंजन गाईयाय सब अंतर सोई करण कारण समरथ प्रभ जो करे सो होई। खिन महि थाप उठाप जा तिस बिन नहीं कोई। खंड ब्रह्मांड पाताल दीप रव्या सब लोई। जिस आप बुझाए सो बुझसी निर्मल जन सोई। खिन महि थाप उठाप जा तिस बिन नहीं कोई। खंड ब्रह्मांड पाताल दीप रव्या सब लोई। जिस आप बुझाए सो बुझसी निर्मल जन सोई। वाहेगुरु जी का खालसा वाहेगुरु जी की फतेह। परम पवित्र सतगुरां दी साजी नवाजी गुरु रूप साध संगत जीओ आप वड्डियां भागां वाले हो
निश्चित समय के अनुसार आपां नाल मिल के गुरु महाराज की बाणी शब्द विचार सरवण करके लाभ प्राप्त करना है। ये जो शब्द है जदों सहज पाठ या श्री अखंड पाठ साहिब सप्ताह पाठ संपट पाठ कोई भी पाठ हो संथ्या के रूप आम सिख संगत गुरु महाराज के धनवाद वास्ते श्री कड़ाह प्रसाद जी देव श्री जप जी साहब आनंद साहब पढ़द तैयार करके गुरु महाराज के चरण सजा के इतने मध के भोग की अरदास ग्रंथ सिंह करते हैं और ये गुरु महाराज ने परमेश्वर के बारे वर्णन करके दसिया है कि वो परमेश्वर चाहे भूतकाल है वर्तमान या भविख काल है सारे समय के परिपूर्ण है। जिस तरह आकाश चार सवेरे नजर आ रहा है आकाश तो कहीं कोई ऐसी जगह नजर नहीं आती और जिस परमात्मा ने करोड़ा ही खंड ब्रह्मांड रचे हुए है उसकी जी व्यापकता एक आकाश का अंत नहीं जड़ा इन्होंने सारे बनाने वाला पाताल पाताल लख आकाश आकाश कोड़ कोड़ पात के बेद कहन एक बात एक बात गल कही है उदा उड़क अंत पाल दे थक गए पर उसका अंत नहीं आया अंत ना अंता सदा बेअंता अंत को जान जो गए से आए अंत गवाए जड़े भी अंत लैन गए उन्हां दा अंत हो गया उदा अंत नहीं पा सके जिवें हुण लूण दी डली नूं किसी डोरी ना मन के समुद्र सुटिया जाए ये समुद्र की डंगाई देखी है कि लई गई पुदरी लवण की था सिंध की लैन समुद्र का अंत लैन चले गई पानी चो लून पैदा होया खुर के पानी पीछे मिल गई तो आके दसे कौन के समुद्र का अंत कि है। इस तरह जिन्होंने भी कोशिश की कि परमात्मा का अंत लिया जाए उन्होंने अपना अंत हो गया परमात्मा का अंत नहीं पाया गया। सो इस वास्ते महाराज शब्द विचार सारी गलबात जी है समझा रहे जिन्होंने परमात्मा बारे सोझी ज्ञान की प्राप्ति हुई वो तो बेहूद मिल के वह स्वरूप हो गया जुदाई वाली गल ही नहीं रह गई एक मिक हो गया वो हम दूसरी गल की कर इस वास्ते आपा भाव हटा के उस परमात्मा अभेद हो गया। महाराज सचे पातशाह धन श्री गुरु अर्जन साहब जी अपनी रचना तो बख्शिश करते हैं। श्री वाहे गुरु साहेब जी ओ।
जैत सरे महला पंजवा ਸ੍ਰੀ ਦੀ ਵਾਰ ਹੈ ਇਹ ਸਲੋਕਾਂ ਦੇ ਨਾਲ ਹੈ ਜਿਹੜੇ 22-12 ਤੋਂ ਸ਼ਬਦ ਵੱਧ ਗਏ ਸੀ ਉਹ ਫਿਰ ਇਸ ਸਿਰਲੇਖ ਥੱਲੇ ਲਿਖ ਦਿੱਤੇ ਹੈ ਸਲੋਕ 12 ਤੋਂ ਵਧੀਕ ਜਿਹੜੇ 22-12 ਤੋਂ ਵਧੀਕ ਮੈਨੇ ਵਧੇ ਹੋਏ ਸਲੋਕ ਸੀ ਨਾ ਬਾਕੀ ਤਾਂ 22-12 ਫਿੱਟ ਹੋ ਗਏ ਨਾ ਜਿਹੜੇ ਵੱਧ ਗਏ ਸੀ ਉਹਨਾਂ ਦੇ ਉੱਪਰ ਇਹ ਸਿਰਲੇਖ ਲਿਖ ਕੇ ਹੈਡਿੰਗ ਲਿਖ ਕੇ ਦੱਸ ਦਿੱਤਾ ਵੀ ਇਹ ਸਲੋਕ ਜਿਹੜੇ ਸੀ ਬਾਣੀ ਦੇ 22-12 ਨੂੰ ਵੱਧ ਗਏ ਸੀ ਇਹ ਹੁਣ ਇੱਥੇ ਲਿਖੇ ਗਏ ਉੱਥੋਂ ਆਪੇ ਸੰਕੇਤ ਦਾ ਇਸ਼ਾਰਾ ਸਮਝ ਆ ਜਾਂਦਾ ਕਿ 22-12 ਤੋਂ ਵੱਧ ਗਏ ਸੀ ਉਹ 22-12 ਫਿੱਟ ਕਰਤੇ ਜਿਹੜੇ ਸਲੋਕ ਵਧੇ ਸੀ ਉੱਥੇ ਦਰਜ ਕਰਤੇ ਹੁਣ ਇਹ ਜਿਹੜੀ ਵਾਰ ਹੈ ਇਹ ਸਲੋਕਾਂ ਦੇ ਸਮੇਤ ਹੈ ਕਿਉਂ ਕਈ 12 'ਚ ਨਹੀਂ ਦਿੱਤਾ ਇੱਥੇ ਦਿੱਤਾ ਗਿਆ ਇਸ ਕਰਕੇ ਨਾਲ ਇਸ਼ਾਰਾ ਦੇ ਹੋਇਆ ਜਿਸ ਤਰ੍ਹਾਂ ਬਾਬਾ ਨਖਰੀ ਦੀ ਬਾਣੀ ਹੈ ਆਦਿ ਵਿੱਚ ਵੀ ਇਹ ਲਿਖਿਆ ਹੋਇਆ ਗੁਰਦੇਵ ਮਾਤਾ ਗੁਰਦੇਵ ਪਿਤਾ ਜਿੱਥੇ ਬਾਬਾ ਨਖਰੀ ਦੀ ਸੰਪੂਰਨਤਾ ਹੋਈ ਉੱਥੇ ਫਿਰ ਲਿਖਿਆ ਹੋਇਆ ਆਮ ਬੰਦਾ ਪੜ੍ਹੇਗਾ ਸ਼ੱਕ ਕਰੇਗਾ ਵੀ ਦੋ ਵਾਰੀ ਇੱਕੋ ਹੀ ਲਿਖ ਦਿੱਤਾ ਅਤੇ ਨਾਲ ਸ਼ੰਕੇ ਨੂੰ ਨਿਵਿਰਤ ਕਰਨ ਲਈ ਲਿਆ ਗਿਆ ਇਹ ਸਲੋਕ ਆਦਿ ਅੰਤ ਪੜ੍ਹਨ ਅਤੇ ਜਦੋਂ ਬਾਬਾ ਨਖਰੀ ਦਾ ਪਾਠ ਕਰਨਾ ਨਾ ਉਹਦੇ ਆਦਿ 'ਚ ਵੀ ਪੜ੍ਹਨਾ ਬਾਣੀ ਦੀ ਸੰਪੂਰਨਤਾ ਵੇਲੇ ਵੀ ਪੜ੍ਹਨਾ ਇਹ ਸ਼ੰਕਾ ਨਹੀਂ ਕਰਨੀ ਇਹ ਦੋ ਵਾਰੀ ਕਿਉਂ ਲਿਆ ਦਿੱਤਾ ਜਿਵੇਂ ਸੰਪਟ ਦੇ ਵਿੱਚ ਡੱਬੇ ਦੇ ਵਿੱਚ ਕੋਈ ਗਹਿਣਾ ਰੱਖੀਦਾ ਇਸ ਤਰ੍ਹਾਂ ਇਹ ਬਾਣੀ ਇਹ ਸੰਪਟ ਦੇ ਵਿੱਚ ਰੱਖ ਦਿੱਤੀ ਹੈ ਸੋ ਇਸ ਵਾਸਤੇ ਉੱਥੇ ਮਹਾਰਾਜ ਨੇ ਇਸ਼ਾਰਾ ਦੇ ਦਿੱਤਾ ਕਿ ਇਹ ਸਲੋਕ 'ਤੇ ਕੋਈ ਸ਼ੱਕ ਨਾ ਕਰਿਓ ਇਹ ਦੋ ਵਾਰੀ ਇੱਕੋ ਹੀ ਲਿਖ ਦਿੱਤਾ ਨਾਲ ਲਿਖਤਾ ਵੀ ਆਦਿ 'ਚ ਵੀ ਪੜ੍ਹਨਾ ਅਤੇ ਅਖੀਰ ਬਾਣੀ ਦੀ ਸੰਪੂਰਨਤਾ ਵੇਲੇ ਵੀ ਪੜ੍ਹਨਾ ਇਸ ਤਰ੍ਹਾਂ ਹੁਣ ਇੱਥੇ ਵੀ ਸ਼ੰਕੇ ਦਾ ਭਾਵ ਸੁਣਾ ਹੋਵੇ ਅਤੇ ਮਹਾਰਾਜ ਲਿਆ ਗਿਆ ਕਿ ਜੈਤ ਸ੍ਰੀ ਦੀ ਵਾਰ ਹੈ ਇਹ ਸਲੋਕਾਂ ਦੇ ਸਮੇਤ ਹੈ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਮੰਗਲਾਚਰਨ ਕਰਦੇ ਹਨ ਮੰਗਲ ਨਾ ਕੀਤਾ ਜਾਏ ਪੂਜਨ ਨਾ ਕੀਤਾ ਜਾਏ ਅਤੇ ਆਮ ਲੋਕਾਂ 'ਚ ਸ਼ੰਕਾ ਹੋਏਗੀ ਜਿਹੜਾ ਗ੍ਰੰਥ ਕਰਤਾ ਉਹ ਕੋਈ ਨਾਸਤਕ ਬੰਦਾ ਹੈ ਉਹਦਾ ਗੁਰੂ ਪੀਰ ਜਾਂ ਪਰਮੇਸ਼ੁਰ 'ਤੇ ਭਰੋਸਾ ਨਹੀਂ ਅਤੇ ਮਹਾਰਾਜ ਨੇ ਆਪਣੀ ਆਸਤਕ ਭਾਵਨਾ ਨੂੰ ਮੁੱਖ ਰੱਖਦਿਆਂ ਐਸਾ ਕੁਛ ਕਲਪਨਾ ਕਰੇ ਉਸ ਪਰਮਾਤਮਾ ਦਾ ਮੰਗਲਾਚਰਨ ਕੀਤਾ ਜਿਵੇਂ ਸਨਾਤਨੀ ਮੱਤ 'ਚ ਗਣੇਸ਼ ਦੁਆਰਾ ਮੰਗਲ ਕਰਦੇ ਗਣੇਸ਼ ਦੀ ਪੂਜਾ ਕਰਦੇ ਓਮ ਸ਼੍ਰੀ ਗਣੇਸ਼ ਆਏ ਨਮ ਕਈਆਂ ਨੇ ਦੁਕਾਨਾਂ 'ਤੇ ਵੀ ਉਹ
ਨਿਸ਼ਾਨ ਬਣਾਇਆ ਹੁੰਦਾ ਚੀਤੇ ਜਗ ਉਹ ਗਣੇਸ਼ ਦਾ ਚਿੰਨ੍ਹ ਆਮ ਜਿਹੜੀਆਂ ਜਿਹੜੀਆਂ ਬਹੀਆਂ ਜਾਂ ਜਨਮ ਕੁੰਡਲੀਆਂ ਜਨਮ ਪੱਤਰੇ ਬਣਾਉਂਦੇ ਆ ਉਹਨਾਂ 'ਤੇ ਵੀ ਉਹ ਨਿਸ਼ਾਨ ਹੁੰਦਾ ਉਹ ਗਣੇਸ਼ ਦਾ ਚਿੰਨ੍ਹ ਅਤੇ ਜਦੋਂ ਗ੍ਰੰਥ ਲਿਆ ਹੈ ਉੱਥੇ ਵੀ ਉਹਦਾ ਉਹ ਪੂਜਨ ਕਰਦੇ ਅਤੇ ਜਾਂ ਜੋ ਰਾਮ ਚੰਦਰ ਦਾ ਕਰਦੇ ਓਮ ਸ਼੍ਰੀ ਜਾਨਕੀ ਬਲਵਾ ਸੁਆਹ ਪਰ ਗੁਰੂ ਘਰ ਦੇ ਵਿੱਚ ਇੱਕ ਪਰਮਾਤਮਾ ਦਾ ਮੰਗਲਾਚਰਨ ਕੀਤਾ ਉਹਦੀ ਪੂਜਾ ਕੀਤੀ ਹੈ ਕਿ ਵਾਹਿਗੁਰੂ ਪਰਮੇਸ਼ਰ ਜੀ ਇੱਕ ਹਨ ਓਅੰਕਾਰ ਪ੍ਰਕਾਸ਼ ਰੂਪ ਹੈ ਸਤਿਗੁਰ ਪ੍ਰਸਾਦ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਉਸ ਪਰਮਾਤਮਾ ਬਾਰੇ ਰੂਹਾਨੀਅਤ ਦੇ ਭੇਦ ਖੁੱਲ੍ਹਦੇ ਹੈ ਸੋਝੀ ਆਉਂਦੀ ਹੈ ਮੰਗਲ ਤਿੰਨ ਤਰ੍ਹਾਂ ਦੇ ਇੱਕ ਤਾਂ ਵਸਤੂ ਨਿਰਦੇਸ਼ ਹੈ ਅਤੇ ਪਰਮਾਤਮਾ ਬਾਰੇ ਹੀ ਕਥਨ ਕਰਨਾ ਨਿਰਦੇਸ਼ ਇੱਕ ਨਮਸਕਾਰ ਹੈ ਨਮਸਕਾਰ ਗੁਰਦੇਵ ਕੋ ਗੁਰੂ ਨੂੰ ਨਮਸਕਾਰ ਕਰਨਾ ਆਸ਼ੀਰਵਾਦ ਜਿਹੜਾ ਨਮਸਕਾਰ ਦਾ ਆਸ਼ੀਰਵਾਦ ਮਿਲਦੇ ਮਾਂ ਪਿਓ ਨੂੰ ਮੱਥਾ ਟੇਕੋਗੇ ਤੇਰੀ ਉਮਰ ਲੰਮੀ ਹੋਵੇ ਤੈਨੂੰ ਰੱਬ ਵਿਦਿਆ ਦੇਵੇ ਤੂੰ ਮਾਂ ਪਿਓ ਦਾ ਸੇਵਾਦਾਰ ਬਣੇ ਜਿਹੜੀ ਗੁਰੂ ਜਨਾ ਮਹਾਤਮਾ ਜਿਨ੍ਹਾਂ ਨੂੰ ਨਮਸਕਾਰ ਹੈ ਉਹ ਕਹਿਣਗੇ ਤੈਨੂੰ ਪਰਮਾਤਮਾ ਚੇਤੇ ਆਵੇ ਤੈਨੂੰ ਸਿੱਖੀ ਸਦਕ ਭਰੋਸਾ ਪ੍ਰਾਪਤ ਹੋਵੇ ਉਹ ਇਸ ਤਰ੍ਹਾਂ ਦੀ ਆਸ਼ੀਰਵਾਦ ਦੇਣਗੇ ਤੀਸਰਾ ਫਿਰ ਜਿਹੜਾ ਆਸ਼ੀਰਵਾਦ ਆਤਮਕ ਹੈ ਦੂਸਰਾ ਨਮਸਕਾਰ ਆਤਮਕ ਹੈ ਉਹ ਮੰਗਲਾਚਰਨ ਕਰਕੇ ਫਿਰ ਬਾਣੀ ਦੀ ਆਰੰਭਤਾ ਕਰਦੇ ਹਨ ਲੋਕ ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ੁਰ ਉਹ ਜਿਹੜਾ ਪਰਮੇਸ਼ੁਰ ਹੈ ਵੇਦਾਂ 'ਚ ਵੀ ਲਿਖਿਆ ਪੂਰਨ ਮਦਾ ਪੂਰਨ ਇਸ ਤਰ੍ਹਾਂ ਉਹਨਾਂ ਨੇ ਵੀ ਦਿੱਤਾ ਹੋਇਆ ਅਤੇ ਬਾਣੀ 'ਚ ਵੀ ਦੱਸਦੇ ਆਦ ਪੂਰਨ ਉਹ ਜਦੋਂ ਸ੍ਰਿਸ਼ਟੀ ਦੀ ਰਚਨਾ ਨਹੀਂ ਸੀ ਨਾ ਕੀਤੀ ਆਦ ਮੁੱਢ ਕਦੀਮ ਤੋਂ ਪੂਰਨ ਹੈ ਬੰਦੇ ਨੂੰ ਪੂਰਨ ਬਣਨ ਵਾਸਤੇ ਬੜੀ ਮਿਹਨਤ ਕਰਨੀ ਪੈਂਦੀ ਨਾ ਅਤੇ ਜਦੋਂ ਉਹਨੂੰ ਆਪਣੇ ਆਤਮਾ ਦਾ ਗਿਆਨ ਹੋ ਜਾਏ ਉਹਨੂੰ ਵੀ ਕਹਿੰਦੇ ਪੂਰਨ ਬ੍ਰਹਮ ਗਿਆਨੀ ਹੋ ਗਿਆ ਅਤੇ ਜਿਹੜਾ ਪਰਮੇਸ਼ੁਰ ਹੈ ਉਹਨੂੰ ਤਾਂ ਐਸਾ ਨਹੀਂ ਨਾ ਕਿ ਉਹ ਵੀ ਕੋਈ ਮਿਹਨਤ ਵਗੈਰਾ ਅਸੀਂ ਕਰੇ ਫਿਰ ਪੂਰਨ ਹੋਵੇ ਉਹ ਤਾਂ ਹਮੇਸ਼ਾ ਹੀ ਪੂਰਨ ਹੈ ਉਦੋਂ ਆਪਾਂ ਨੂੰ ਵਿੱਚ ਹੈ ਹੀ ਨਹੀਂ ਆਦਿ ਵਿੱਚ ਵੀ ਪੂਰਨ ਹੈ ਜਦੋਂ ਸ੍ਰਿਸ਼ਟੀ ਨਹੀਂ ਸਾਜੀ ਸੀ ਮੱਧ ਜਦੋਂ ਸਾਰੀ ਰਚਨਾ ਕਰ ਦਿੱਤੀ ਦਰਮਿਆਨੀ ਅਵਸਥਾ ਉਸ ਵੇਲੇ ਵੀ ਪੂਰਨ ਹੈ ਉਹਦੀ ਪੂਰਨਤਾਰੀ 'ਚ ਕੋਈ ਕਮੀ ਨਹੀਂ ਆਈ ਕੋਈ ਘਾਟ ਨਹੀਂ ਆਈ ਅੰਤ ਪੂਰਨ ਪਰਮੇਸ਼ੁਰ ਹੈ ਅੰਤ ਜਦੋਂ ਪਰਲੋ ਹੋ ਜਾਂਦੀ ਕੁਝ ਵੀ ਨਹੀਂ ਰਹਿੰਦਾ ਉਸ ਵੇਲੇ ਵੀ ਪੂਰਨ ਹੈ ਉਹਦੀ ਪਰਫੈਕਟਤਾ ਪੂਰਨਤਾਈ ਦੇ ਵਿੱਚ ਕੋਈ ਘਾਟ ਵੱਧ ਨਹੀਂ ਹੁੰਦੀ ਉਹ ਤਿੰਨਾਂ ਕਾਲਾਂ 'ਚ ਤਿੰਨੇ ਸਮਿਆਂ 'ਚ ਹਮੇਸ਼ਾ ਹੀ ਪਰਿਪੂਰਨ ਹੈ ਸਿਮਰੰਤ ਸੰਤ ਸਰਬਤਰ ਰਮਣੰ ਜਿਹੜੇ ਸੰਤ ਜਾਣੇ ਉਹਦਾ ਸਿਮਰੰਤ ਮੈਂ ਉਹਦਾ ਸਿਮਰਨ ਕਰਦੇ ਆ ਜਿਹੜੇ ਹੁਣ ਮੂਰਤੀ ਦੇ ਆ ਪਾਸ਼ ਪਿਆ ਉਹ ਮੂਰਤੀ ਵਿੱਚ
कल्पना करके फिर वो सिमरन कर दे। कही है वो जिन्हों गुरु मनते उदी फोटो गल दे मड़ा के पा लेंगे छोटी जी जहाँ पत्थर भी बना के। इस वास्ते गल में पान लै लटका हुआ क्यों लटका लेंगे वो प्यो ना का ही ध्यान करते मारे बंदे है संत किवें करते कहते जो संत है ना उन्हों हर जगह परिपूर्ण व्यापक जान के उस परमात्मा का ध्यान उस परमात्मा का भजन करते हैं। जिमें वो दो चेले से संतों को आ गया ये महाराज सानू ब्रह्म ज्ञान बख्शो। वो कहंदे भैया कबूतर ले जाओ उत्थे मार के लिया जिथे कोई देखता नहीं। एक गया जिथे सरकड़ा जहा उ जाकर धुन खरोड़ के लाया भी इतने कौन देखता। दूजा कहना भैया जंगल के जानवर बनस्पति मैं इन्हू देखता मैनू देखता ये कहता चलो मैं अखा की पट्टी बन लैना मैं ना देखा। ये कहता भी परमात्मा सारे देखता वो लै कहते सुना भी भगत हो कहते मैं तो मारा उत्थे मार के लिया जिते कोई भी नहीं देखता। वो दूजे ने पूछा वो कहता महाराज मैनू कोई जगह लजी नहीं जिते कोई ना देखता हो। कहते यही ब्रह्म ज्ञान जड़ा हर जगह परमात्मा नू देखना ब्रह्म ज्ञानी की यही दृष्टि है। वो चार चुफेरे उसे नू देखता जिवें भाई नंद लाल जी की अवस्था बन गई सी नूर हर दर चश्म गुरु गोबिंद सिंह रूह हर दर जिसम गुरु गोबिंद सिंह। कहिंदे सारिआं विच रूह आत्मा भी मेरे प्यारे गुरु गोबिंद सिंह जी दी है। सारिआं दे शरीर ते भी जलवा उसे दा ही इह आ ज्ञान दृष्टि। आम जिहड़ा बंदा जिथे तो उहनू सनेह है उत्थे दा होवेगा जिथे बह रहा उत्थे थोड़ी देर तक भी दे रब उहदा फिर कबीर साहब की दृष्टि है ना जो साध सब ब्रह्म पछाण वाली किरिया बन गई सी। संत कहन लगे भाई तू ब्रह्म ज्ञान का अधिकारी है कि तैनू हर जगह परमात्मा नजर आ रहा बाकी जड़े है भगतों दिया भी अवस्था है। एक तो अर्थार्थी या माया वास्ते सेवा जो पाठ पूजा करते एक अर्थ दुख की निवृत्ति वास्ते मेरा दुख हट जाए। एक जिज्ञासु है जड़े रब के मिलाप की इच्छा वाले सानू वो प्राप्ति हो जाए। चौथे दर्जे दे जिन्हों प्राप्त हो गया वो सारे विच उदी जोत आत्मा जान के उदा भजन बनी कर दे। वो जड़े लोग उन्होंने संत कहा जाता जड़े संत है सर्वत्र हर जगह उसनू व्यापक जान के उदा ध्यान उदा सिमरन करते हैं। नानक अगनासन जगदेश्वर वो जो जगत का ईश्वर है ना उदे नाम का भजन करने जिन्हें अग मैंने पाप है वो नासन मैंने नास हो जाते हैं। तो जे सिमरन की बरकत ना पाप नास ना हो ते फिर सिमरन करदा फल की होया।
ਸ਼ੁਭ ਗ੍ਰੰਥਾਂ ਦਾ ਪਾਠ ਹੈ ਉਹ ਪਾਪਾਂ ਨੂੰ ਖਾ ਜਾਂਦਾ। ਇੱਕੋ ਲੜਕੀ ਬੜੀ ਸ਼ਰਧਾਲੂ ਸੀ, ਗੁਰੂ ਮਹਾਰਾਜ 'ਤੇ ਉਹਦਾ ਬੜਾ ਸਿੱਧਕ ਭਰੋਸਾ ਵਿਸ਼ਵਾਸ ਸੀ। ਸੱਸ ਦਾ ਸੁਭਾਅ ਥੋੜ੍ਹਾ ਜਿਹਾ ਇਸ ਤਰ੍ਹਾਂ ਸੀ, ਨਾਸਤਿਕ ਵਿਰਤੀ, ਅਤੇ ਉਹਦੇ ਘਰ ਵਾਲਾ ਜਿਹੜਾ ਸੀ ਉਹ ਬੜਾ ਬਿਮਾਰ ਰਹਿੰਦਾ ਸੀ। ਦਵਾਈ ਬੂਟੀ ਕਰਾਈ ਪਰ ਕੋਈ ਫਰਕ ਆਰਾਮ ਨਹੀਂ ਹੋ ਰਿਹਾ ਸੀ। ਉਹ ਸੱਸ ਨੇ ਮਿਹਣੇ ਮਾਰਨੇ, ਬਿਮਾਰ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਕਰਦੀ ਰਹਿੰਦੀ ਹੈ ਕਿ ਮੇਰੇ ਪੁੱਤ ਨੂੰ ਤੇਰੇ ਘਰ ਵਾਲੇ ਤੋਂ ਕੋਈ ਆਰਾਮ ਨਹੀਂ ਆ ਰਿਹਾ। ਉਹ ਕਹਿੰਦੇ ਮਾਤਾ ਜੀ ਆਪੋ ਆਪਣੇ ਕਰਮਾਂ ਦਾ ਹੀ ਹੈ, ਇਹਦੇ ਮਹਾਰਾਜ ਦਾ ਤਾਂ ਕੋਈ ਦੋਸ਼ ਕਸੂਰ ਨਹੀਂ, ਪਰ ਉਹਦਾ ਸੁਭਾਅ ਇਹ ਸੀ ਉਹਨੇ ਸਹਿਣ ਕਰੀ ਜਾਣਾ, ਆਪਣੇ ਬਾਣੀ ਪੜ੍ਹੀ ਜਾਣੀ, ਭਜਨ ਬਾਣੀ ਕਰੀ ਜਾਣਾ। ਕੁਦਰਤੀ ਗੁਆਂਢੀਆਂ ਨੇ ਆਪਣੇ ਕੋਠੀ ਦੇ ਵਿੱਚ ਰੰਗ ਰੋਗਨ ਪੇਂਟ ਕਰਾਉਣਾ ਸੀ, ਉਹ ਕਹਿਣ ਲੱਗੇ ਵੀ ਬੀਬਾ ਜੀ ਇਹ ਤੁਸੀਂ ਕੁਝ ਦਿਨ ਮਹਾਰਾਜ ਦਾ ਸਰੂਪ ਆਪਣੇ ਘਰ ਲੈ ਜਾਓ ਅਤੇ ਅਸੀਂ ਸਾਰੇ ਸੇਵਾ ਕਰ ਲਈਏ। ਉਹ ਕਹਿੰਦੇ ਠੀਕ ਹੈ ਜੀ, ਮਹਾਰਾਜ ਦਾ ਸਰੂਪ ਘਰ ਲਿਆਉਂਦਾ। ਉਹ ਕਹਿੰਦੇ ਮਾਈ ਲੈ ਲੈ, ਤੂੰ ਮੈਨੂੰ ਮਿਹਣੇ ਮਾਰਦੇ ਸੀ ਕਿ ਮਹਾਰਾਜ ਤਾਂ ਹੁਣ ਘਰ ਆਪੇ ਆ ਗਿਆ, ਦੀਦੀ ਬਣ ਗਈ ਹੈ। ਅਤੇ ਲੜਕੀ ਨੇ ਸੰਥਿਆ ਪਾਠ ਕੀਤਾ ਸੀ, ਸ਼ੁੱਧ ਗੁਰਸਿੱਖ ਸੀ। ਉਹ ਆਪਣੇ ਪਤੀ ਦੇਵ ਨੂੰ ਕਹਿਣ ਲੱਗੀ ਕਿ ਆਪਾਂ ਮਹਾਰਾਜ ਪ੍ਰਸ਼ਾਦ ਕਰਕੇ ਅਤੇ ਪਾਠ ਆਰੰਭ ਕਰਨਾ ਵਿਧੀ ਨਾਲ, ਜੋ ਮਰਜ਼ਾਦਾ ਪ੍ਰਾਣੀ ਹੈ ਅਤੇ ਤੂੰ ਬਹਿ ਕੇ ਸੁਣੋ, ਬਹਿ ਕੇ ਨਹੀਂ ਤਾਂ ਲਿਟਿਆ ਰਹੀ, ਅਤੇ ਜਿੰਨਾ ਚਿਰ ਤੇਰਾ ਮਨ ਮੰਨੇ ਉਨਾ ਚਿਰ ਮੈਂ ਪਾਠ ਕਰੂੰਗੀ। ਕਹਿਣ ਲੱਗਾ ਠੀਕ ਹੈ, ਪਾਠ ਆਰੰਭ ਕਰਤਾ ਅਤੇ ਉਹ ਹੁਣ ਸੁਣਦਾ। ਪਾਠ ਪੂਰਾ ਹੋਇਆ, ਉਹ ਬਿਲਕੁਲ ਨੌਵਰਨਾ ਹੋ ਗਿਆ ਅਤੇ ਹੁਣ ਸੱਸ ਨੂੰ ਕਹਿੰਦੀ ਵੀ ਦੱਸ ਕਿ ਮਹਾਰਾਜ ਦੀ ਕਲਾ ਹੈਗੀ ਹੈ ਕਿ ਨਹੀਂ ਹੈਗੀ, ਵੀ ਤੂੰ ਰੋਜ਼ ਮੈਨੂੰ ਝੇਡਾਂ ਕਰਦੀ ਸੀ, ਟਿਚਰਾਂ ਕਰਦੀ ਸੀ, ਮਸ਼ਕਰੀਆਂ ਕਰਦੀ ਸੀ, ਹਰ ਵੇਲੇ ਬਾਣੀ ਦਾ ਗੁਰੂ ਗ੍ਰੰਥ ਕਰਦੇ ਸੀ ਅਤੇ ਮੇਰਾ ਪੁੱਤ ਦਾ ਰਾਜੀ ਹੁੰਦਾ। ਉਹ ਕਹਿੰਦੀ ਹੁਣ ਮਹਾਰਾਜ ਵੀ ਆ ਗਿਆ, ਵਿਧੀ ਵੀ ਬਣ ਗਈ, ਹੁਣ ਰਾਜੀ ਹੋ ਗਿਆ ਕਿ ਨਹੀਂ ਹੋ ਗਿਆ, ਫਿਰ ਉਹਦੀ ਵੀ ਸ਼ਰਧਾ ਬਜ ਗਈ। ਸੋ ਇਸ ਵਾਸਤੇ ਹੈ ਜਿੰਨੇ ਪਾਪ ਆ, ਜਿਸ ਤਰ੍ਹਾਂ ਦੀਵਾ ਬਣਨਾ ਹਨੇਰਾ ਦੂਰ ਹੋ ਜਾਂਦਾ, ਇਸ ਤਰ੍ਹਾਂ ਧਰਮ ਸ਼ਾਸਤਰਾਂ ਦਾ, ਗੁਰਬਾਣੀ ਦਾ ਪਾਠ ਪੂਜਾ ਕਰਨ ਦੇ ਨਾਲ ਦੁੱਖ ਦਲਿੱਦਰ ਨਾਸ ਹੋ ਜਾਂਦੇ। ਕਈ ਵਾਰੀ ਹੁਣ ਕਈ ਪ੍ਰੇਮੀ ਮੇਰਾ ਇਹ ਕੰਮ ਹੋ ਜਾਏ ਉਹ ਹੋ ਜਾਏ, ਪਾਠ ਸੁੱਖ ਲੈਂਦੇ, ਕੰਮ ਹੋ ਜਾਂਦਾ ਫਿਰ ਭੁੱਲ ਜਾਂਦੇ, ਫਿਰ ਦੁੱਖ ਵੀ ਭੋਗਣਾ ਪੈਂਦਾ, ਸੁੱਖਣਾ ਨਹੀਂ ਲਾਈ। ਪਹਿਲਾਂ ਤਾਂ ਸੁੱਖਣੀ ਨਹੀਂ ਚਾਹੀਦੀ, ਜੇ ਸੁੱਖ ਲਈ ਆਵੇ ਫਿਰ ਲਾ ਦੇਣੀ ਚਾਹੀਦੀ। ਹੁਣ ਇੱਥੋਂ ਦਰਬਾਰ ਸਾਹਿਬ ਦੀ ਸੁੱਖਣਾ ਸੁੱਖ ਲਈ ਗਏ ਹਨ ਅਤੇ ਤੁਹਾਡਾ ਦੁੱਖ ਟੁੱਟ ਜਾਂਦਾ, ਕਲਾ ਵਰਤ ਜਾਂਦੀ। ਇਸ ਵਾਸਤੇ ਕਹਿੰਦੇ ਕਿ ਅਗ ਨਾਸਨ ਹੈ, ਭਜਨ ਕਰਨੇ ਨਾ ਸਾਰੇ ਪਾਪ ਜਿਹੜੇ ਆ ਉਹ ਨਾਸ ਹੋ ਜਾਂਦੇ ਹਨ। ਉਹਨਾਂ ਦਾ ਦੇਖਣਾ, ਸੁਣਨਾ ਅਤੇ ਸੁਣਾਉਣਾ, ਗੁਰੂ ਨੂੰ ਮਹਾਰਾਜ ਦਰਸ਼ਨ ਕਰਦੇ, ਮਹਾਰਾਜ ਦੇ ਬਚਨ ਸੁਣਦੇ, ਮਹਾਰਾਜ ਦੇ ਬਚਨ ਸੁਣਾਉਂਦੇ। ਮਹਾਰਾਜ ਨੇ ਕਿਹਾ ਵੀ ਜੇ ਮੇਰੇ ਨਾਲ ਗੱਲਾਂ ਕਰਨੀਆਂ ਬਾਣੀ ਪੜ੍ਹਿਓ, ਬਚਨ ਸੁਣਨੇ ਬਾਣੀ ਸੁਣਿਓ ਅਤੇ ਕਲਾ ਜਿਹੜੀ ਉਹ ਵਰਤੇਗੀ। ਦੇਖਣ ਸੁਣਨ ਸੁਣਾਉਣ, ਦੇਖਣਾ ਸੁਣਨਾ ਅਤੇ ਜਿਹੜਾ ਉਹਨਾਂ ਦਾ ਸੁਣਾਉਣਾ ਹੈ। ਗੁਰੂ ਦੇ ਵਚਨਾਂ ਨੂੰ ਸੱਚ ਜਾਣ ਕੇ ਨਾ ਮਨ ਵਿੱਚ ਦ੍ਰਿੜ ਵਿਸ਼ਵਾਸ, ਪੱਕਾ ਭਰੋਸਾ ਕਰ ਲੈਂਦੇ,
ਫਿਰ ਜ਼ੁਲਮ 'ਚ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਇੱਕ ਅਸਥਾਨ ਸੀ ਗੁਰਦੁਆਰਾ ਸਾਹਿਬ। ਗੁਰਦੁਆਰੇ ਦਾ ਨਾਮ ਸੀ ਚੋਹਾ ਸਾਹਿਬ। ਉੱਥੇ ਗੁਰੂ ਮੁਸਲਮਾਨ ਫਕੀਰ ਸੀ, ਉਹਦੀ ਬੜੀ ਸ਼ਰਧਾ ਸੀ। ਉਹਨਾਂ ਹਰ ਵੇਲੇ ਪਾਠ ਕੀ ਕਰਨਾ, ਕੋਈ ਜਾਏ ਕਾਬੇ ਕੋਈ ਜਾਏ ਗੰਗਾ, ਸਾਡਾ ਚੋਹੇ ਵਾਲਾ ਨਾਨਕ ਚੰਗਾ, ਉਹਦਾ ਤਗੀਆ ਕਲਾਮ ਸੀ। ਆ ਬੀਬੀ ਜੀ ਬੱਚੇ ਨੂੰ ਪਾਸੇ ਲੈ ਜਾਓ, ਸਾਰੀ ਸੰਗਤ ਨੂੰ ਨਿਰਣ ਕਰੋ। ਉਹ ਫਿਰ ਇਹ ਜਾਪ ਕਰਨਾ ਹਰ ਵੇਲੇ, ਅਤੇ ਕੁਦਰਤੀ ਹੜ ਆ ਗਿਆ। ਜਿਹੜੇ ਲੋਕ ਦਰਿਆਵਾਂ ਕਿਨਾਰੇ, ਇਹਨਾਂ ਨੂੰ ਫਿਰ ਥੋੜ੍ਹਾ ਬਹੁਤ ਪਤਾ ਲੱਗ ਜਾਂਦਾ ਹੁਣ ਕਿਸ ਤਰ੍ਹਾਂ ਦੇ ਮਾਹੌਲ ਹੈ। ਉਦੋਂ ਬਿਜਲੀ ਨਾਲ ਸੁਣਦੀਆਂ ਦਰਿਆਵਾਂ ਦੇ ਕਿਨਾਰੇ ਮਰਿਆਤੀ ਮੰਜੇ ਡਾਲਣੇ, ਵੀ ਠੰਡ ਹੈ ਠੰਡੀ ਹਵਾ ਹੁੰਦੀ। ਉਹ ਫਿਰ ਸਾਰੇ ਚਲੇ ਗਏ, ਕਹਿੰਦੇ ਬਾਬੇ ਚਲੀਏ। ਉਹਨੇ ਆਹ ਹੀ ਪੜ੍ਹੀ ਜਾਣਾ, ਕੋਈ ਜਾਏ ਕਾਬੇ ਕੋਈ ਜਾਏ ਗੰਗਾ, ਸਾਡਾ ਚੋਹੇ ਵਾਲਾ ਨਾਨਕ ਚੰਗਾ। ਅਤੇ ਹੜ੍ਹ ਬਹੁਤ ਆ ਗਿਆ, ਉਹ ਚਲਿਆ। ਕਹਿੰਦੇ ਵੀ ਹੁਣ ਉਹ ਫਕੀਰ ਤਾਂ ਰੁੜ ਗਿਆ, ਹੁਣ ਸਵੇਰੇ ਉੱਠੇ ਅਤੇ ਚਲੋ ਦੇਖੀਏ। ਉੱਥੇ ਸਰੀਰ ਨਹੀਂ ਮਿਲਿਆ, ਦੂਰ ਗਏ। ਉਹ ਜਿਹੜੀ ਚਾਰ ਪਾਈ 'ਤੇ ਪਿਆ ਸੀ ਨਾ, ਉਹ ਇੱਕ ਦਰਖਤ 'ਤੇ ਟੰਗ ਹੋਈ ਹੋਈ, ਅਤੇ ਉਹਦੇ ਤੋਂ ਬੈਠਾ ਇਹ ਪਾਠ ਕਰੀ ਜਾਂਦਾ। ਉਹ ਕਹਿੰਦੇ ਬਾਬਾ ਜੀ ਤੁਸੀਂ ਕਿਵੇਂ ਬਚੇ? ਕਹਿੰਦੇ ਬਸ ਕੋਈ ਜਾਏ ਕਾਬੇ ਕੋਈ ਜਾਏ ਗੰਗਾ, ਸਾਡਾ ਚੋਹੇ ਆ ਨਾਨਕ ਚੰਗਾ। ਵੀ ਹੁਣ ਬਚਾ ਲਿਆ। ਇਹ ਗੱਲ ਹੈਗੀ ਸਿਦਕ ਦੀ, ਵਿਸ਼ਵਾਸ ਦੀ, ਭਰੋਸੇ ਦੀ। ਅਤੇ ਜਿਨ੍ਹਾਂ ਦੇ ਮਨ ਵਿੱਚ ਭਰੋਸਾ ਨਹੀਂ, ਉਹ ਕੁਝ ਵੀ ਪ੍ਰਾਪਤ ਨਹੀਂ ਕਰਦੇ, ਕਿਉਂਕਿ ਮਨ 'ਚ ਦ੍ਰਿੜਤਾ ਨਹੀਂ, ਪਰਪੱਕਤਾ ਨਹੀਂ। ਪਰ ਜਿਹੜੇ ਗੁਰਮੁਖ ਆ, ਉਹਨਾਂ ਦਾ ਸੁਣਨਾ ਸੁਣਾਉਣਾ ਬੋਲਣਾ ਬੁਲਾਉਣਾ ਕੋਈ ਵੀ ਕਰਿਆ, ਜਿਹੜੇ ਗੁਰੂ ਦੇ ਬਚਨ ਆ, ਮਨ ਮੈਂ ਦ੍ਰਿੜੀ ਸਾਜ, ਉਹਨਾਂ ਬਚਨਾਂ ਨੂੰ ਸੱਚ ਜਾਣ ਕੇ, ਬਚਨ ਗੁਰੂ ਜੋ ਪੂਰੇ ਕਹਿਓ, ਮੈਂ ਛੀਂਕ ਗਾਂਠਰੀ ਬੰਦਾ, ਉਹ ਬੁੱਧੀ ਰੂਪੀ ਪੱਲੇ 'ਚ ਘੁੱਟ ਕੇ ਬੰਨ ਲੈਂਦੇ। ਗੁਰੂ ਮਹਾਰਾਜ ਦਾ ਬਚਨ, ਬਚਨ ਦੇ ਵਿੱਚ ਬਰਕਤ ਹੈ। ਮਨ ਦੇ ਵਿੱਚ ਉਹਨਾਂ ਬਚਨਾਂ ਨੂੰ ਸੱਚਾ ਜਾਣ ਕੇ ਦ੍ਰਿੜਤਾ ਦੇ ਨਾਲ ਧਾਰਨ ਕਰ ਲੈਂਦੇ ਹਨ। ਅਤੇ ਉਹਨਾਂ ਦਾ ਵਿਸ਼ਵਾਸ ਇੰਨਾ ਹੈ ਕਿ ਪਰਮਾਤਮਾ ਸਰਵੱਤਰ ਸਾਰੀਆਂ ਜਗ੍ਹਾ ਵਿੱਚ ਪਰਿਪੂਰਨ ਹੋ ਰਿਹਾ ਹੈ। ਜਿਵੇਂ ਪ੍ਰਹਲਾਦ ਦਾ ਪਿਓ ਕਹਿੰਦਾ ਸੀ, ਤੇਰਾ ਰਾਮ ਕਿੱਥੇ? ਉਹ ਕਹਿੰਦਾ ਹਰ ਜਗ੍ਹਾ ਜੀ। ਕਹਿੰਦੇ ਵਰਤਤੇ ਸਾਨੂੰ ਜੱਫੀ ਪਾਲਾ, ਇਹਦੇ 'ਚ ਵੀ ਹੈਗਾ। ਕਹਿੰਦੇ ਇਹਦੇ 'ਚ ਵੀ ਹੈਗਾ। ਹੁਣ ਜੱਫੀ ਪਾ ਲਈ, ਉਹਨੂੰ ਕੋਈ ਸੇਕ ਨਹੀਂ ਲੱਗਿਆ। ਅਤੇ ਭਾਈ ਗੁਰਦਾਸ ਕਹਿੰਦੇ ਥੰਮ ਪਾੜੋ ਪ੍ਰਗਟਿਆ, ਨਰਸਿੰਘ ਰੂਪ ਉਹਨੂੰ ਉਪਜਗਾ। ਉਹ ਨਰਸਿੰਘ ਜਿਹੜਾ ਸੀ ਨਾ ਮੁਲਤਾਨ ਵਿੱਚ, ਉਹ ਥੰਮ ਦੇ ਵਿੱਚੋਂ ਪ੍ਰਗਟ ਹੋ ਗਿਆ। ਇਸ ਵਾਸਤੇ ਉਹਦਾ ਵਿਸ਼ਵਾਸ ਸੀ ਕਿ ਹਰ ਜਗ੍ਹਾ ਹੀ ਪਰਮਾਤਮਾ ਹੈ, ਪੂਰੇ ਸਰਵਤਰ ਸਾਰੀਆਂ ਜਗ੍ਹਾ ਦੇ ਵਿੱਚ ਪਰਿਪੂਰਨ ਹੋ ਰਿਹਾ। ਅਤੇ ਜਦੋਂ ਇਹ ਜਾਣਗੇ ਸਾਰੀਆਂ ਜਗ੍ਹਾ 'ਚ ਪੂਰਨ, ਜਿੱਥੇ ਵੀ ਅਰਦਾਸ ਕਰੋ ਉੱਥੇ ਹੀ ਉਹ ਪ੍ਰਗਟ ਹੋ ਕੇ ਤੁਹਾਡੀ ਮਰਾਦ ਜਿਹੜੀ ਹੈ ਉਹ ਪੂਰੀ ਕਰ ਦਿੰਦਾ ਹੈ। ਤੁਹਾਡੀ ਮਰਾਦ ਜਿਹੜੀ ਪੂਰੀ ਕਰੇਗਾ। ਇਹ ਨਹੀਂ ਕੋਈ ਫਲਾਨੀ ਜਗ੍ਹਾ ਕੈਦ ਕੀਤਾ ਹੋਇਆ ਰੱਬਿਆ ਵੀ ਉੱਥੇ ਹੀ ਬੈਠਾ ਹੋ, ਉਹ ਤਾਂ ਸਾਰੀਆਂ ਜਗ੍ਹਾ 'ਚ ਹੀ ਕੋਈ ਜਗ੍ਹਾ ਐਸੀ ਹੈ ਨਹੀਂ ਜਿੱਥੇ ਨਹੀਂ ਹੈਗਾ। ਇਸ ਕਰਕੇ ਪੂਰਾ ਸਰਵਤਰ ਸਾਰੀਆਂ ਜਗ੍ਹਾ 'ਚ ਪਰਿਪੂਰਨ ਹੋ ਰਿਹਾ ਹੈ। ਨਾਨਕ ਹਰ ਰੰਗ ਰਾਚ, ਉਹ ਜਿਹੜੇ ਉਹਦੇ ਪਿਆਰੇ ਆ ਉਹ ਹਰੀ ਦੇ ਰੰਗ
आनंद दे विच मस्त रहिंदे क्योंकि उस रंग दे विच ओ रचे मिटचे घुल मिल जांदे आ। ते जिवें हुण दुध च पाणी पा दिओ दुध विच रल गया हंस जिहड़ा उहदी चुंझ कटियाई जिले पाउंदा दुध पासे पाणी पासे जां टाटरी पा दिओ फिर वी हो जांदा। उह जिहड़े ज्ञानवान आ उहनां दी ते ऐसी अवस्था उह जिवें मुंज विचों तील कढ लई दी एवें अपनी आत्मा नूं न्यारा दे दिंदे आ। बाकी जिन्हां दा संसार आ उह वो ममता दे विच ही फसिया। सो इस वास्ते वो जिहड़े आ हर रंग रास हरी दे रंग विच रचे मिचे रहिंदे हन। पावड़ी हर एक निरंजन गाई आए सब अंतर सोई। वो एक निरंजन जिहड़ा निरंजन माया काल तो रहा ते उहदा जस वो निरंजन हैगा कि जिहा शुद्ध स्वरूप हर एक निरंजन गाई सब अंतर सारियां दे अंतर आत्मी हो गई उस तो भिन्न तो कोई नहीं। पर हुण जदों बंदा कोई शिकार खेलण जांदा उदों तो नहीं देखदा कि जिहड़ा मेरे अंदर है उहदे अंदर वी है। वो तां अपने मूँह दे चस्के वास्ते फिर जीव हिंसा करदा चस्के वास्ते करदा। बाबा गुलाब शाह मैली साहब होए उन्होंने अंश भी माता जीवा शाह उन्होंने बाबे बिहार जिले से बाबा हीरा शाह उन्होंने शिगर्द डमेली वाले बाबा दलीप सिंह जी हूँ भी वह बिहार की संघ जाके उत्थे बड़ी सेवा करते स्थान से वह फिर बैठे से शिकारी आवै बंदूक पड़िया संतान को कह संत कह लगे कि आए वो कहते दर्शन करना कहते दर्शन कर चंगे आए तू तो शिकार कर लेना कहते अभी की भुगियां बटेरे मारते फिरते हैं उन्हां नाल किहड़ा तुहाडा सारिआं दा ढिड भरना फिर मेरा जिहड़ा शरीर आ तुसीं मेरा शिकार खेल लो तुहाडा बहुतिआं दा ढिड भर जूगा। एवें घुगियां बटेरे जिहा मारदे फिरदे आ कि साडा ही शिकार खेल लो संत कहिण लगे जिले गल कही उह बड़े शर्मिंदे होए उह फिर माफ़ी मंगण लग पै बाबा जी हूँ अज तो बाद असं ऐसा जीव हिंसा नहीं करा। सो इस वास्ते आम जिन्ना संसार है वो अपने मूँह के स्वाद वास्ते अज तो बंदा बंदे को खाण डया कौड़े राक्ष बने पे अगे तो कौड़ा राक्ष होया ना हूँ कौड़े राक्ष बहुत है गिनती विनती बगाना हक जड़े खाते कौड़े राक्ष ही हक पर नानका उस गुर उस गाए गुर पीर हमा ता परे जा मुरदार न खाए गली पे सन पाई है झूठा सच कमाए। सो इस वास्ते फिर वो देख लो महापुरशा ने किहड़े ढंग नाल वचन किया तो उन्होंने भैड़ी आदत जिहड़ी सी छड़ा दिती। सो इस करके महाराज कहिंदे सब अंतर सोई वो सारियां दे अंदर उस परमात्मा की जोत नूं वेखदे आ इस करके वो ब्रह्म ज्ञानी ते कुछ बुरा ना होवे जिहड़ा ज्ञानवान आ उतों किस तरह का बुरा नहीं ना हुंदा वो तो फिर सारिआं दा ही भला ही करदा। सो इस करके इंद्र ने प्रीख्या वास्ते कीता अगन देवता ते इंद्र जिहड़ा एक जिहड़ा सी बाज बन गया ते दूजा बटेरा बन गया ते उस
ਉੱਥੇ ਉਹ ਰਿਸ਼ੀ ਬੈਠੇ ਸੀ, ਦਦੀਚੀ ਰਿਸ਼ੀ, ਉਹ ਆ ਗਿਆ। ਉਹ ਜਿਹੜੇ ਬਟੇਰਾ ਸ਼ਰਨ ਵਿੱਚ ਆਇਆ ਉਹ ਕਹਿ ਕੇ ਮਾਸ, ਉਹ ਕਹਿੰਦੇ ਵੀ ਸਾਡੀ ਸ਼ਰਨ 'ਚ ਆਇਆ ਤਾਂ ਇਹਨੂੰ ਦਿੰਦੇ ਨਹੀਂ। ਉਹ ਕਹਿੰਦੇ ਜੇ ਮਾਸ ਚਾਹੁਣਾ ਤਾਂ ਤੈਨੂੰ ਅਸੀਂ ਆਪਣੇ ਸਰੀਰ ਦਾ ਤਾਂ ਦੇਣੀ ਦੇ ਬਰਾਬਰ। ਕਹਿੰਦੇ ਚੱਲ ਇਵੇਂ ਕਿਵੇਂ ਸਹੀ, ਉਹ ਸਰੀਰ ਦਾ ਦੇ ਗਿਆ ਤੋਲ ਕੇ, ਅਤੇ ਸਾਰੇ ਸਰੀਰ ਦਾ ਮਾਸ ਜਿਹੜਾ ਸੀ ਉਹ ਕਰ ਲਿਆ। ਉਹ ਸੀ ਵੀ ਦੇਵਤਿਆਂ ਦਾ ਮੁਖੀ ਜਿਹੜਾ ਇੰਦਰ ਸੀ ਦੈਂਤਾਂ ਤੋਂ ਹਾਰ ਜਾਂਦਾ ਸੀ। ਜਿਹਲੇ ਪੁੱਛਿਆ ਉਹ ਕਹਿੰਦੇ ਵੀ ਦਦੀ ਚੀਰੀ ਸੀ ਜਿਹੜਾ ਆਪਣੇ ਸਰੀਰ ਦੀ ਹੱਡੀ ਦੇ ਉਹਦੇ ਮਸਾਲੇ ਦਾ ਹਥਿਆਰ ਤਿਆਰ ਕੀਤਾ ਜਾਏ, ਫਿਰ ਤੂੰ ਦੈਂਤਾਂ ਨੂੰ ਖਤਮ ਕਰ ਦਿੰਦਾ। ਉਹ ਇਸ ਢੰਗ ਨਾਲ ਆਵੇ ਵੇਲੇ ਆਏ ਅਤੇ ਉਹ ਰੱਖਿਆ ਕੀਤੀ ਅਤੇ ਆਪਣਾ ਸਰੀਰ ਦਾ ਮਾਪ ਦੇ ਦਿੱਤਾ। ਜਿਹਲੇ ਦੇਖਿਆ ਲਵੇ ਪ੍ਰੀਖਿਆ ਜੀ ਪੂਰੇ ਉਤਰੇ ਅਤੇ ਉਹ ਮੁੜ ਕੇ ਸਰੀਰ ਉਹਨੇ ਅੰਮ੍ਰਿਤ ਛੱਡ ਕੇ ਪਿਓ ਮੈਂ ਕਿਵੇਂ ਕਰਦਾ। ਇੱਕ ਸਾਖੀ ਮੈਂ ਵੀ ਤੁਹਾਡੀ ਹੱਡੀ ਚਾਹੀਦੀ, ਉਹ ਕਹਿੰਦੇ ਵੀ ਹੱਡੀਆਂ ਤਾਂ ਰੱਬ ਨੇ ਪੂਰੀਆਂ ਹੀ ਪਾਈਆਂ, ਵਾਧੂ ਤਾਂ ਕੋਈ ਹੈ ਨਹੀਂ। ਉਹ ਕਹਿੰਦੇ ਮੇਰੇ ਸਿਰ 'ਤੇ ਲੂਣ ਛਿੜਕ ਦਿਓ, ਗਾਂ ਚੱਟੂ ਗਈ ਅਤੇ ਹੱਡੀਆਂ ਨੰਗੀਆਂ ਹੋਣ, ਤੁਹਾਨੂੰ ਜਿੰਨੀਆਂ ਲੋੜ ਹੈ ਕੱਢ ਲਓ। ਕਹਿੰਦੇ ਵੀ ਉਹਨਾਂ ਨੇ ਕੱਢ ਕੇ ਮਸਾਲਾ ਬਣਾ ਕੇ ਉਹਦਾ ਹਥਿਆਰ ਬਣਾਇਆ, ਉਹਦਾ ਨਾਮ ਬਜਰ ਪਾਕ ਸਾਸਨ ਹੈ। ਉਹ ਪਹਾੜ 'ਤੇ ਵੀ ਮਾਰਿਆ ਜਾਏ ਸੁਆਹ ਹੋ ਜਾਂਦਾ। ਇਸ ਕਰਕੇ ਜਿਹੜਾ ਰੱਬ ਦਾ ਨਾਮ ਹੈ ਉਹ ਬਜਰ ਪਾਕ ਸਾਸਨ ਦੀ ਨਿਆਂ ਆ, ਉਹ ਪਾਪਾਂ ਨੂੰ ਤਬਾਹ ਕਰ ਦਿੰਦਾ। ਸੋ ਇਸ ਵਾਸਤੇ ਉਹ ਜਿਹੜੇ ਗੁਰਮੁਖ ਪਿਆਰੇ ਹਰੇਕ ਨਿਰੰਜਨ ਗਾਈਏ ਸਭ ਅੰਤਰ ਸੋਈ, ਸਾਰਿਆਂ ਆਪਣੇ ਅੰਤਰ ਆਤਮੇ ਜਾਣ ਕੇ ਨਿਰੰਜਨ ਦੇ ਨਾਮ ਨੂੰ ਗਾਉਂਦੇ ਆ, ਕਿਸੇ ਦੀ ਹਿੰਸਾ ਨਹੀਂ ਕਰਦੇ, ਬਲਕਿ ਆਪਣਾ ਸਰੀਰ ਦਾ ਬਲੀਦਾਨ ਦੇ ਕੇ ਸਾਰਿਆਂ ਦੀ ਰੱਖਿਆ ਕਰ ਦਿੰਦੇ ਆ। ਜਿਵੇਂ ਨੌਵੇਂ ਪਾਤਸ਼ਾਹ ਜੀ ਆਪਣੇ ਸਰੀਰ ਦਾ ਬਲੀਦਾਨ ਦੇ ਕੇ ਅਤੇ ਹਿੰਦੂ ਧਰਮ ਦੀ ਰੱਖਿਆ ਕੀਤੀ, ਇਸ ਤਰ੍ਹਾਂ ਉਹ ਆਪਣਾ ਬਲੀਦਾਨ ਦੇ ਕੇ ਕਿੰਨਿਆਂ ਨੂੰ ਬਚਾ ਜਾਂਦੇ, ਆਪ ਹਿੰਸਾ ਅਸੀਂ ਕਰਦੇ ਨਹੀਂ। ਇਸ ਕਰਕੇ ਕਹਿੰਦੇ ਸਭ ਅੰਤਰ ਸੋਈ, ਸਾਰਿਆਂ ਦੇ ਅੰਦਰ ਉਹਦੀ ਜੋਤ ਨੂੰ ਅੰਤਰ ਜਾਣ ਕੇ ਸਾਰਿਆਂ ਦਾ ਭਲਾ ਕਰਦੇ ਹਨ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਏ। ਉਹ ਪ੍ਰਭੂ ਪਰਮੇਸ਼ਰ ਸਾਰੇ ਕਾਰਨਾਂ ਨੂੰ ਕਰਨ ਵਾਸਤੇ ਸਮਰੱਥ ਹੈ। ਔਰੰਗਜ਼ੇਬ ਨੇ ਜ਼ੋਰ ਲਾਇਆ ਸੀ ਕਿ ਦੋਹਾਂ ਤੋਂ ਇੱਕ ਕਰਨ, ਅਤੇ ਨਵੇਂ ਪਾਤਸ਼ਾਹ ਨੂੰ ਕਹਿੰਦੇ ਵੀ ਅੱਗੇ ਤੁਹਾਨੂੰ ਹਿੰਦੂ ਸਿੱਖ ਮੰਨਦੇ ਆ, ਜੇ ਮੁਸਲਮਾਨ ਹੋ ਜਾਣ ਤਾਂ ਸਾਰੇ ਮੰਨਣਗੇ। ਜਿੱਡੀ ਵੱਡੀ ਪਦਵੀ ਕਹੋ ਉਹ ਵੀ ਜਾਂ ਹੋਰ ਜਿਹੜਾ ਤੁਹਾਡੇ ਮਨ ਦੀ ਇੱਛਾ ਪੂਰੀ ਹੋ ਜਾਏਗਾ। ਉਹ ਕਹਿਣ ਲੱਗੇ ਸਾਨੂੰ ਇੱਛਾ ਹੈ ਹੀ ਕੋਈ ਨਹੀਂ, ਪੂਰੀ ਤਾਂ ਕਰਾਈਏ ਕੋਈ ਇੱਛਾ ਹੋ, ਇੱਛਾ ਹੀ ਹੈ। ਅਤੇ ਇਸ ਵਾਸਤੇ ਉਹ ਫਿਰ ਕਹਿਣ ਲੱਗਾ ਵੀ ਮੈਂ ਦੋ ਤੋਂ ਇੱਕ ਕਰਨ। ਮਹਾਰਾਜ ਕਹਿੰਦੇ ਵੀ ਤਾਂ ਕਰਤੇ ਪੁਰਖ ਦੇ ਹੱਥ ਵਿੱਚ ਗੱਲ ਹੈਗੀ ਹੈ, ਅਤੇ ਆਪਣੀ ਮਰਜ਼ੀ ਨਾਲ ਤਾਂ ਸਾਰਾ ਕੁਝ ਹੁੰਦਾ ਨਹੀਂ। ਸੂਰਜ ਤੇਰਾ ਚੜ੍ਹਾਇਆ ਚੜ੍ਹਦਾ, ਚੰਦ ਤੇਰਾ ਜਾਂ ਹੋਰ ਜੋ ਫਿਰਿਆ, ਨਦੀਆਂ ਦਰਿਆ ਚੱਲਦੇ ਆ, ਹਵਾ ਚੱਲਦੀ, ਸਾਰਾ ਉਹਦੇ ਹੁਕਮ 'ਚ ਹੀ ਹੈ। ਅਤੇ ਪਰ ਜਦੋਂ ਕਿਸੇ ਨੂੰ ਸੱਤਾ ਮਿਲ ਜਾਂਦੀ ਉਹ ਫਿਰ ਭੁੱਲ ਜਾਂਦਾ। ਮਹਾਰਾਜ ਕਹਿੰਦੇ ਚੰਗਾ ਫਿਰ ਸਵਾ ਮਣ ਮਿਲ ਜਾਣ, ਅੱਗ ਲਾ ਕੇ ਫੂਕ ਦੇ, ਜਿਲੇ ਠੰਡੀ ਹੋਏ ਸਵਾਦ ਛਾਣ ਲਈ ਅਤੇ ਤੈਨੂੰ ਉੱਤਰ ਮਿਲ। ਇਵੇਂ ਕਿਵੇਂ ਕੀਤਾ ਗਿਆ, ਜਿਹਦੇ ਰਾਗ ਛਾਣੇ ਅਤੇ ਤਿੰਨ ਮਿਰਚਾਂ ਸਾਬਤੀ, ਕਹਿੰਦੇ ਉੱਤਰ ਮਿਲ ਗਿਆ। ਕਹਿੰਦੇ ਤੂੰ ਦੋ ਤੋਂ ਇੱਕ ਕਰਨਾ ਚਾਹੁੰਦਾ, ਪਰ ਮਹਾਰਾਜ ਨੂੰ ਹੁਕਮ ਹੈ ਤੀਸਰ ਪੰਥ ਖਾਲਸਾ ਪ੍ਰਗਟਾਨੀ, ਇਹ ਸਾਤੋਂ ਬਾਅਦ ਜਿਹੜੇ ਆ ਰਹੇ ਨੇ ਗੁਰੂ ਨਾਨਕ ਸਾਹਿਬ ਗੱਦੀ 'ਤੇ, ਉਹ ਤੀਜਾ ਪੰਥ ਖਾਲਸਾ ਪ੍ਰਗਟ
ਖੁਲਾਸਾ ਤੇਰੇ ਰੜਕਦਾ ਰਹੂਗਾ। ਇਸ ਵਾਸਤੇ ਅੱਜ ਤੁਸੀਂ ਦੇਖ ਲਓ ਸਾਰੇ ਸੰਸਾਰ ਦੇ ਅੰਦਰ ਹੀ ਖਾਲਸੇ ਜਿਹੜੇ ਆ ਜਿਵੇਂ ਅੱਖ ਫਤੀਲਾ ਰੜਕਦਾ ਹੈ, ਜਿਵੇਂ ਉਹ ਜਿਵੇਂ ਸ਼ੇਰ ਨੂੰ ਘੇਰਨ ਵਾਸਤੇ ਹਰਨ ਤਾਂ ਬਹੁਤ ਲੱਗ ਜਾਂਦੇ ਆ ਪਰ ਉਹ ਘੇਰਿਆ ਨਹੀਂ ਨਾ ਜਾਂਦਾ, ਯਤਨ ਤਾਂ ਬਹੁਤ ਹੁੰਦਾ ਪਰ ਫਿਰ ਉਹ ਸ਼ੇਰ ਜਿਹੜਾ ਉਹ ਉਹਨਾਂ ਦਾ ਸ਼ਿਕਾਰ ਖੇਲ ਲੈਂਦਾ। ਸੋ ਇਸ ਵਾਸਤੇ ਕਹਿੰਦੇ ਉਹ ਸਾਰੇ ਕਾਰਨਾਂ ਨੂੰ ਕਰਨ ਵਾਲਾ ਹੈ, ਜੋ ਕਰਨਾ ਚਾਹੁੰਦਾ ਉਵੇਂ ਕਿਵੇਂ ਕਰ ਲੈਂਦਾ। ਜਿਹੜੇ ਹਿੰਦੂ ਲੋਕ ਸੀ ਉਹ ਕਹਿੰਦੇ ਵੀ ਹੁਣ ਮੁਗਲਾਂ ਦਾ ਤਪ ਤੇਜ ਹੈ, ਜਿਵੇਂ ਦਿਨ ਨਿਕਲਦੇ ਉਵੇਂ ਕਿਵੇਂ ਕੱਢ ਲਏ। ਮਹਾਰਾਜ ਕਹਿੰਦੇ ਇਉਂ ਥੋੜ੍ਹੇ ਦਿਨ ਨਿਕਲਦੇ ਹੁੰਦੇ ਆ, ਪਹਿਲੇ ਦਾਦੂ ਦੇ ਦੇਰੇ ਗਏ ਅਤੇ ਜੈਤ ਰਾਮ ਕਹਿੰਦਾ ਮਹਾਰਾਜ ਫਿਰ ਤੁਹਾਨੂੰ ਅੰਨੇ ਝਮੇਲੇ ਤਾਂ ਹੀ ਹੋਏ ਨਾ। ਦਾਦੂ ਜੀ ਨੇ ਕਿਹਾ ਕਿ ਦਾਦੂ ਕਹਿੰਦਾ ਹੈ ਕਿ ਦਾਦੂ ਦਾਵਾ ਛੱਡ ਕੇ ਨਿਰਦਾਵੇ ਦਿਨ ਕੱਟ ਖੇਤੀ ਸੌਦਾ ਕਰ ਗਈ ਇਸ ਵਪਾਰੀ ਦੀ ਹੱਟ। ਅਤੇ ਮਹਾਰਾਜ ਕਹਿੰਦੇ ਹਾਂਜੀ ਦਾਦੂ ਦਾਵਾ ਬੰਨ ਕੇ ਦੁਨੀਆ ਲਈਏ ਲੁੱਟ, ਇੱਕ ਹੋਰ ਅਸੀਂ ਖਾਲਸਾ ਹੋਰ ਮਰਸੀ ਸਭ ਉੱਠ। ਕਹਿੰਦੇ ਜੇ ਦਾਵਾ ਨਾ ਕਰੀਏ ਫਿਰ ਤਾਂ ਇਸਤਰੀ ਦੀ ਇੱਜ਼ਤ ਵੀ ਸੁਰੱਖਿਅਤ ਨਹੀਂ ਹੋਣੀ, ਫਿਰ ਬਾਲ ਬੱਚੇ ਬੁੱਢੇ ਦੇਸ਼ ਵੀ ਸੁਰੱਖਿਅਤ ਨਹੀਂ ਰਹੇਗਾ, ਗੁਲਾਮੀ ਆ ਜਾਏਗੀ, ਮਾਇਆ ਜਾਇਦਾਦ ਵੀ ਆਪਣਾ ਵੀ ਸੁਰੱਖਿਅਤ ਨਹੀਂ ਹੋਏਗਾ। ਇਹ ਤਾਂ ਫਿਰ ਰੱਖਣ ਵਾਸਤੇ ਤਾਂ ਦਾਵਾ ਬੰਨਣਾ ਹੀ ਪਊਗਾ ਨਾ, ਉਵੇਂ ਕਿਵੇਂ ਹੋਊਗਾ। ਇਸ ਵਾਸਤੇ ਕਹਿੰਦੇ ਮਹਾਰਾਜ ਕਹਿੰਦੇ ਸੰਤ ਜੀ ਤੁਹਾਡੇ ਲਈ ਤਾਂ ਇਹ ਹੀ ਠੀਕ ਹੈ ਪਰ ਸਾਡੀ ਸੇਵਾ ਸੰਸਾਰ ਦੇ ਭਲੇ ਲਈ ਲੱਗੀ ਹੈ, ਅਤੇ ਫਿਰ ਇਸ ਤਰ੍ਹਾਂ ਨਾ ਕਰੀਏ ਅਤੇ ਫਿਰ ਇਹ ਦੁਸ਼ਟ ਲੋਕ ਜਿਹੜੇ ਕਾਬੂ ਨਹੀਂ ਆਉਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਹਾ ਵੀ ਇਸ ਤਰ੍ਹਾਂ ਦੇ ਨਹੀਂ ਨਿਕਲਦੇ, ਉਹ ਕਹਿਣ ਮੂੰਹ ਅੱਡੋ ਸਾਨੂੰ ਥੁੱਕ ਆਇਆ ਅਤੇ ਤੁਸੀਂ ਮੂੰਹ ਅੱਡੋ ਥੁੱਕੀ ਜਾਣ, ਟਿੱਕਾ ਲਾਇਆ ਅਤੇ ਚੱਟ ਲਿਆ ਜਾਏ, ਹਾਂਜੀ ਹੁਣ ਤੂੰ ਕਿਹੜਾ ਬ੍ਰਾਹਮਣ ਰਹਿ ਗਏ। ਮਹਾਰਾਜ ਕਹਿੰਦੇ ਇਉਂ ਨਹੀਂ ਦਿਨ ਨਿਕਲਦੇ ਹੁੰਦੇ, ਇਹ ਤਾਂ ਅਣਖ ਗੈਰਤ ਨੇ ਦਿਨ ਨਿਕਲਦੇ ਹੁੰਦੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਉਹ ਕਹਿੰਦੇ ਦੋਵਾਂ ਤੋਂ ਇੱਕ ਆ, ਉਹ ਕਹਿੰਦੇ ਸੀ ਤੀਜਾ ਪੈਦਾ ਕਰਨਾ, ਅਤੇ ਇਸ ਕਰਕੇ ਉਹ ਸਾਰੇ ਕਾਰਨਾਂ ਨੂੰ ਸਮਰੱਥ ਆ, ਜੋ ਕਰਨਾ ਚਾਹੁੰਦੇ ਆ ਉਹ ਕਰਕੇ ਦਿਖਾ ਦਿੰਦੇ ਆ, ਗੱਲਾਂ ਨਹੀਂ ਪਰ ਤੱਕ ਦਿਖਾ ਦਿੰਦੇ ਹਨ। ਖਿਲ ਮੈਂ ਥਾਪ ਉਠਾ ਪਦਾਰ ਤਿਸ ਮਿਹਨ ਨਹੀਂ ਕੋਈ, ਉਹ ਇੱਕ ਖਿਨ ਵਿੱਚ ਸ੍ਰਿਸ਼ਟੀ ਦੀ ਸਿਰਜਣਾ ਕਰ ਲੈਂਦਾ, ਖਿਨ ਵਿੱਚ ਪਰਲੋ ਕਰ ਲੈਂਦਾ ਹੈ, ਅਤੇ ਤਿਸ ਮਿਹਨ ਨਹੀਂ ਕੋਈ, ਉਹ ਤੋਂ ਬਿਨਾਂ ਤਾਂ ਕੋਈ ਨਹੀਂ ਨਾ। ਹੁਣ ਕਿਸੇ ਜਗ੍ਹਾ ਭੁਚਾਲ ਆ ਕੇ ਕੀ ਕੁਝ ਹੋਇਆ, ਕਿਤੇ ਹੜ੍ਹਾਂ ਦੇ ਨਾਲ ਕਿੰਨਾ ਕੁਝ ਹੋਇਆ, ਕਈ ਪਹਾੜਾਂ 'ਤੇ ਰਹਿੰਦੇ ਸੀ ਵੀ ਇੱਥੇ ਕਿਹੜਾ ਪਾਣੀ ਆ ਜਾਊ ਉੱਚੀ ਜਗ੍ਹਾ, ਪਹਾੜੀਆਂ ਦੀਆਂ ਚੋਟੀਆਂ ਮੂੰਹਦੀਆਂ ਕਰ ਕਰ ਮਾਰੀਆਂ। ਇਸ ਵਾਸਤੇ ਉਹ ਜੋ ਵੀ ਕਰਨਾ ਚਾਹੁੰਦਾ ਉਹ ਕਰ ਲੈਂਦਾ, ਉਹ ਸਮਰੱਥ ਹੈ ਇੱਕ ਖਿਨ ਵਿੱਚ ਹੀ। ਖਿਨ ਮੈਂ ਉਪਤ ਪਰਲੋ ਕਰ, ਖਿਨ ਵਿੱਚ ਉਤਪਤੀ, ਖਿਨ ਵਿੱਚ ਇਹ ਪਰਲੋ ਕਰ ਦਿੰਦਾ ਹੈ, ਇਹ ਉਹਦੀ ਐਸੀ ਕਲਾ ਹੈ। ਖੰਡ ਬ੍ਰਹਿਮੰਡ ਪਾਤਾਲ ਦੀਪ ਰਵਿਆ ਸਭ ਲੋਏ, ਖੰਡਾਂ ਵਿੱਚ ਬ੍ਰਹਿਮੰਡਾਂ ਪਤਾਲਾਂ ਵਿੱਚ ਸਾਰੀਆਂ ਜਗ੍ਹਾ ਵਿੱਚੋਂ ਰਵਿਆ ਵਿਆਪਕ ਹੋ ਰਿਹਾ, ਕਿਸ ਤਰ੍ਹਾਂ ਜਿਵੇਂ ਲੱਕੜ 'ਚ ਆ ਗਿਆ, ਦੁੱਧ ਵਿੱਚ ਘੀ ਹੈ, ਫੁੱਲਾਂ ਵਿੱਚ ਬਾਸ਼ਨਾ ਹੈ, ਇਸ ਤਰ੍ਹਾਂ ਪਰਮਾਤਮਾ ਸਾਰੀਆਂ ਜਗ੍ਹਾ ਦੇ ਵਿੱਚ ਵਿਆਪਕ ਹੋ ਰਿਹਾ ਹੈ। ਜਿਸ ਆਪ ਬੁਝਾਏ ਸੋ ਬੁਝ ਸੀ ਨਿਰਮਲ ਜਨ ਸੋਏ, ਜਿੱਥੇ ਕਿਰਪਾ ਕਰਕੇ ਇਹ ਐਸੀ ਬੁਝਾਰਤ ਪਾ ਦਿੱਤੀ ਆ ਨਾ ਆਮ ਨੂੰ ਪਤਾ ਨਹੀਂ ਲੱਗਦਾ, ਜਿਵੇਂ ਆ ਬੁਝਾਰਤਾਂ ਪਾਉਂਦੇ ਨਾ ਸਮਝ ਨਹੀਂ ਆਉਂਦਾ, ਜਿਹੜਾ ਬੁਝ ਲੈ ਕਹਿਣਗੇ ਬੜਾ ਸਿਆਣਾ ਹੈ। ਕਹਿੰਦੇ ਐਸੀ ਬੁਝਾਰਤ ਪਾਈ ਹੈ ਜਿਹਨੂੰ ਆਪ ਬੁਝਾਏ ਉਹੀ ਬੁੱਝਦਾ, ਨਹੀਂ ਤਾਂ ਸੰਸਾਰ ਭਰਮ ਚੱਕਰ ਦੇ ਵਿੱਚ ਘੁੰਮ ਰਿਹਾ ਹੈ। ਉਹ ਜਿਹੜਾ ਪੁਰਸ਼ ਆ
जिन्हों समझ आई वह पुरश बड़ा निर्मल है, बड़ा पवित्र है, तो जिदा हिरदा पवित्र है उन्होंने नजर आओ जिमें कोई नहा गया तो सेठ उदे गल बड़ा हीरे जड़तहार से वो पग ला के रखी बिच रात वो इल ने समझा खाने वाली चीज़ है वो चुप के लग गई वो बड़ा बेचारा देखे जो हूँ कहने कड़पे उन्हें आलना उत्ते सी फोटो जोड़ा कि पानी च पै तो वह हार है जिले पानी च वड़न तो हार मिले ना बड़े हैरान भी हार दिस रहा है मिलता नहीं कोई सियाना महापुरश है वह की करते हैं बड़े पावे हुए फिरने पागल हुए फिरने कहते आल कहते अच्छा उन्हें देखा भी हार था जोड़ा वो आलने पे उत्तों वह फोटो पै रहा वो दरख्त चढ़े तो उतो ला लिया इस तरह जोड़ा संसार आ वो परेशानियों के मगर तुरै फिर जोड़ा महापुरख है वो असलीयत को फड़ता परेशानियों के मगर फिरने के नाल तो कोई प्राप्ति नहीं असलीयत जानने नाल है हुण जिवें वो सारे उहदा परेशानियां तो देख रहे पर प्राप्ति नहीं कर रहे जो कोई संत महापुरश सियाने आए तो उन्होंने प्राप्ति भी करा दी इस तरह जिस आप बजाए सो बुझ सी निर्मल जन सोए जिन्हों आप बजा दे बुझदा वो जन निर्मल है वो जन पवित्र है। खंड ब्रह्मंड पाताल दीप रव्या सब लोए खंडां ब्रह्मंडां दीपां सारिया जगह वो रव्या वाहेगुरु परमेश्वर व्यापक स्वरूप हो रहा है। जैसे आप बुझाए सो बुझ से निर्मल जन सोए ये ज्ञान की गल जिन्हों बुझावे बुझदा वो जन जड़ा सेवादार निर्मल है बड़ा पवित्र है। यहोजा सेवादार बन साढ़े जेरे गुरु अक्ष सिंह लांगरी होंगे बड़ी सेवा बड़ी भाल सी एक संत बड़ा अमीर सी ते शकीन भी बड़ा सी वो कहिंदा गुरबख सुन के सानू भी गुरबख सिंह तेरे वर्गे सेवादारां दी लोड़ है कोई सेवादार मिल जाए ते वो मूहरों कहिंदे कहिंदे जिहड़े इहो जिहे सेवादार हुंदे ना वो बाबा ज्वाला सिंह जी वर्गे संतां नूं मिलदे हुंदे आ हैगा अमीर बंदा अमीर के सेवादार नहीं होंगे नौकर होंगे वो भी तनखाह के रात के होंगे नौकर कहते जोड़े सेवादार होंगे ना वो बाबा ज्वाला सिंह जी वर्गे संतान मिलते होंगे तू हैगा अमीर अमीर के नौकर होंगे सेवादार नहीं होंगे इस करके सेवादार उत्थे आते जिथे उन्हें कल्याण प्राप्त करनी है तो बाकी संसारी धंधा हैगा सो इस करके जड़ा ये गल बुझ लैंदा वो जन बड़ा निर्मल पवित्र देख लो उतर के हो जा दिता उन्होंने मुरे कोई बचने नहीं आया क्योंकि सेवा कर कर हिरदा शुद्ध हो जाता उन्होंने अंदरों ही ऐसे ज्ञानमय बचन जड़े वो सपूर्ण हो जाते वो जन जड़े सेवा करते हैं सिमरन करते हैं बचन विच हुक्म च रह के कमाई करते हैं वो जान निर्मल बड़े पवित्र हो जाते हैं। ये शब्द की विचार आप सारे ने सरवण की है अगले समय की अड़ीक करो कल फिर आओ।